ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ ਪੰਜਾਬੀ ਕੁਕਿੰਗ ਐਂਡ ਪੰਜਾਬੀ ਕਲਚਰ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਹੈਗਾ ਜੀ ਗੁਰੂ ਨਾਨਕ ਦੇਵ ਜੀ ਦਾ 552ਵਾਂ ਗੁਰਪੁਰਬ ਤੇ ਬਾਬੇ ਨਾਨਕ ਨੇ ਆਪਣੀ ਸ਼ਬਦੀ ਸੁਣ ਲਈ ਅੱਜ। ਤੇ ਹੁਣੇ ਮੈਨੂੰ ਮੇਰੇ ਮਾਮਾ ਜੀ ਦਾ ਫੋਨ ਆਇਆ ਸੀਗਾ ਤੇ ਜਿਹੜਾ ਮੋਦੀ ਹੈ ਨਾ ਉਹਨੇ ਤਿੰਨੇ ਕਾਲੇ ਕਾਨੂੰਨ ਵਾਪਸ ਲੈ ਲਏ। ਕਿਸਾਨਾਂ ਦੀ ਬਹੁਤ ਵੱਡੀ ਤੇ ਨਾ ਜਿਹੜੇ ਤਿੰਨੇ ਕਾਲੇ ਕਾਨੂੰਨ ਸੀਗੇ ਨਾ ਉਹ ਰੱਦ ਹੋ ਗਏ। ਬਹੁਤ ਵੱਡੀ ਅੱਜ ਕਿਸਾਨਾਂ ਦੀ ਜਿੱਤ ਹੋਈ ਹੈ ਤੇ ਬਾਬੇ ਨਾਨਕ ਨੇ ਬਹੁਤ ਜ਼ਿਆਦਾ ਜਿਹੜੀ ਕਿਸਾਨਾਂ ਦੀ ਨੇੜੇ ਹੋ ਕੇ ਸੁਣੀ ਹੈ। ਹੁਣੇ ਖਬਰਾਂ 'ਚ ਵੀ ਆ ਰਿਹਾ ਹੈ ਵੀ ਜਿਹੜੇ ਤਿੰਨੇ ਕਾਲੇ ਕਾਨੂੰਨ ਹੈ ਉਹ ਰੱਦ ਹੋ ਗਏ। ਮੇਰੇ ਸਾਰੇ ਕਿਸਾਨ ਵੀਰਾਂ ਨੂੰ, ਆਲ ਵਰਲਡ ਨੂੰ, ਆਲ YouTube ਫੈਮਿਲੀ ਨੂੰ ਨਾਲੇ ਦਾ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਨਾਲੇ ਜਿਹੜੇ ਕਾਲੇ ਕਾਨੂੰਨ ਤਿੰਨੇ ਰੱਦ ਹੋਏ ਨੇ ਉਹਨਾਂ ਦੀ ਵੀ ਬਹੁਤ ਜ਼ਿਆਦਾ ਵਧਾਈਆਂ। ਤੇ ਆਪਾਂ ਨੇ ਗੁਰਦੁਆਰਾ ਸਾਹਿਬ 'ਚ ਹਜੇ ਜਾਣਾ ਹੈ ਮੱਥਾ ਟੇਕਣ, ਕਿਉਂਕਿ ਆਪਣੇ ਕੰਮਕਾਰ ਛਿੜੇ ਹੋਏ ਨੇ, ਤੁਹਾਨੂੰ ਪਤਾ ਹੀ ਹੈ। ਬਾਕੀ ਮੈਂ ਕਿਹਾ ਚਲੋ ਪਹਿਲਾਂ ਆਪਾਂ ਤੁਹਾਡੇ ਨਾਲ ਇਹ ਖੁਸ਼ੀ ਸ਼ੇਅਰ ਕਰਦੇ ਹਾਂ ਤੇ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਲੱਖ ਲੱਖ ਵਧਾਈਆਂ ਹੋਣ ਜੀ ਤਿੰਨੇ ਕਾਲੇ ਕਾਨੂੰਨ ਰੱਦ ਹੋਣ ਦੀਆਂ ਤੇ ਬਾਬੇ ਨਾਨਕ ਦੇ ਗੁਰਪੁਰਬ ਦੀਆਂ। ਬਾਬੇ ਨਾਨਕ ਨੇ ਜਿਹੜੀ ਸਭ ਦੀ ਬਿਲਕੁਲ ਨੇੜੇ ਤੋਂ ਹੋ ਕੇ ਸੁਣੀ ਹੈ, ਇੰਨੀ ਜ਼ਿਆਦਾ ਸੁਣੀ ਹੈ ਨਾ, ਤੁਸੀਂ ਲਾ ਲਓ ਵੀ ਜਿਹੜਾ ਇਹ ਸੰਘਰਸ਼ ਸੀਗਾ ਕਿੰਨੀ ਦੇਰ ਤੋਂ ਚੱਲਦਾ ਆ ਰਿਹਾ ਹੈ, ਬਹੁਤ ਜ਼ਿਆਦਾ ਲੰਬਾ ਸੰਘਰਸ਼ ਚੱਲਿਆ ਹੈ। ਚਲੋ ਕਹਿੰਦੇ ਨੇ ਬਾਬੇ ਨਾਨਕ ਦੇ ਘਰ ਦੇਰ ਹੈ ਹਨੇਰ ਨਹੀਂ ਹੈਗਾ, ਦੇਰ ਆਈ ਦਰੁਸਤ ਹੈ। ਮੋਦੀ ਦੇ ਅਕਲਖਾਨੇ 'ਚ ਪੈ ਗਈ ਤੇ ਜਿਹੜੇ ਤਿੰਨੇ ਕਾਲੇ ਕਾਨੂੰਨ ਨੇ ਉਹ ਰੱਦ ਹੋ ਗਏ। ਇਸੀ ਖੁਸ਼ੀ 'ਚ ਅੱਜ ਆਪਾਂ ਨਾ ਦੀਵੇ ਤਾਂ ਲਾਣੇ ਹੋਏ, ਦੁੱਗਣੇ ਦੀਵੇ ਲਾਵਾਂਗੇ। ਬਾਬੇ ਨਾਨਕ ਨੇ ਆਪਣੀ ਨੇੜੇ ਹੋ ਕੇ ਸੁਣ ਲਈ ਤੇ ਨਾਲੇ ਆਪਾਂ ਮਠਿਆਈ ਵੰਡਾਂਗੇ ਤੇ ਨਾਲੇ ਬਣਾਵਾਂਗੇ ਪਕੌੜੇ। ਆਪਾਂ ਮਿਸਤਰੀਆਂ ਨੂੰ ਵੀ ਖਿਲਾਵਾਂਗੇ, ਪਟਾਕੇ ਵੀ ਭੰਨਾਂਗੇ। ਅੱਜ ਆਪਾਂ ਪਟਾਕੇ ਲੈ ਕੇ ਆਵਾਂਗੇ ਤੇ ਨਾਲੇ ਗੁਰਦੁਆਰਾ ਸਾਹਿਬ 'ਚ ਜਾਣਾ ਹੈ ਮੱਥਾ ਟੇਕਣ। ਇੱਕ ਵਾਰੀ ਫੇਰ ਦੁਬਾਰੇ ਬਾਬੇ ਨਾਨਕ ਦਾ ਧੰਨਵਾਦ ਕਿ ਬਾਬੇ ਨਾਨਕ ਦਾ ਸ਼ੁਕਰਾਨਾ ਹੈ। ਸਾਰੇ ਜਣੇ ਬਾਬੇ ਨਾਨਕ ਦਾ ਸ਼ੁਕਰਾਨਾ ਕਰੋ, ਕਿਉਂਕਿ ਬਾਬੇ ਨਾਨਕ ਨੇ ਸਭ ਦੀ ਨੇੜੇ ਹੋ ਕੇ ਸੁਣੀ ਹੈ ਤੇ ਤਿੰਨੇ ਕਾਲੇ ਕਾਨੂੰਨ ਜਿਹੜੇ ਰੱਦ ਹੋ ਗਏ। ਪਹਿਲਾਂ ਤਾਂ ਚਾਚਾ ਜੀ ਆਏ ਸੀਗੇ ਸਾਡੇ ਘਰੇ ਦੱਸਣ, ਕਹਿੰਦੇ ਟੀਵੀ ਲਾਓ। ਅਸੀਂ ਟੀਵੀ ਲਾਉਣ ਲੱਗੇ, ਟੀਵੀ ਸਾਡਾ ਹੋ ਗਿਆ ਖਰਾਬ। ਕਹਿੰਦੇ ਜਿਹੜੇ ਤਿੰਨੇ ਕਾਲੇ ਕਾਨੂੰਨ ਨੇ ਉਹ ਰੱਦ ਹੋ ਗਏ, ਚੱਲਿਆ ਹੀ ਨਹੀਂ ਹੈਗਾ। ਫਿਰ ਅਸੀਂ ਨਾ ਫੋਨ 'ਚ ਦੇਖਿਆ ਤੇ ਫਿਰ ਮੈਂ ਮਾਮਾ ਜੀ ਨੂੰ ਫੋਨ ਕਰਿਆ। ਮਾਮਾ ਜੀ ਕਹਿੰਦੇ ਹਾਂ। ਮੈਂ ਕਿਹਾ ਮਾਮਾ ਜੀ ਵਧਾਈਆਂ ਤੁਹਾਨੂੰ ਹੈ। ਕਹਿੰਦਾ ਤੁਹਾਨੂੰ ਵੀ, ਕਹਿੰਦਾ ਮੈਨੂੰ ਪਤਾ ਲੱਗ ਗਿਆ, ਕਹਿੰਦਾ ਮੈਂ ਉੱਥੇ ਹੀ ਗਿਆ ਹੋਇਆ ਤੇ ਆਪਣੇ ਤਿੰਨ ਜਿਹੜੇ ਕਾਲੇ ਕਾਨੂੰਨ ਰੱਦ ਹੋ ਗਏ। ਇਹ ਜਿਹੜੀ ਖੁਸ਼ੀ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਪਤਾ ਕਿਉਂ ਹੈ? ਮੈਂ ਗਲਾਸ ਕੇ ਉੱਪਰ ਰੱਖਿਆ ਤੇ ਅੱਜ ਗੁਰਦੁਆਰਿਆਂ ਸਾਹਿਬ 'ਚ ਵੀ ਥਾਂ ਤੇ ਅੱਜ ਆਪਣਾ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਤੇ ਆਪਾਂ ਵੀ ਗੁਰਦੁਆਰਾ ਸਾਹਿਬ 'ਚ ਜਾਵਾਂਗੇ। ਬਸ ਮੈਂ ਤੁਹਾਡੇ ਨਾਲ ਇੰਨੀ ਕੁ ਗੱਲ ਸ਼ੇਅਰ ਕਰਨੀ ਸੀਗੀ ਫਿਲਹਾਲ ਤਾਂ। ਬਾਕੀ ਜਿਹੜੀ ਵੀਡੀਓ ਆਪਾਂ ਜਦੋਂ ਗੁਰਦੁਆਰਾ ਸਾਹਿਬ 'ਚ ਜਾਵਾਂਗੇ ਤੁਹਾਡੇ ਨਾਲ ਉਦੋਂ ਸ਼ੇਅਰ ਕਰਾਂਗੇ ਜੀ। ਅੱਜ ਤਾਂ ਬਹੁਤ ਵੱਡੀ ਜਿੱਤ ਹੋਈ ਹੈ, ਬਹੁਤ ਵੱਡੀ ਖੁਸ਼ੀ ਦੀ ਖਬਰ ਹੈ ਇਹ, ਬਹੁਤ ਜ਼ਿਆਦਾ ਵੱਡੀ। ਤੇ ਉਦਮ ਨੇ ਵੀ ਇੰਨੀਆਂ ਚੀਕਾਂ ਮਾਰੀਆਂ, ਕਹਿੰਦਾ ਵੀ ਵਧੀਆ ਗੱਲ ਹੋ ਗਈ ਨਾ, ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਚਾਅ ਚੜਿਆ। ਉਦਮ ਨੇ ਤਾਂ ਅੱਜ ਕੁਦਰਤੀ ਸਵੇਰ ਤੋਂ ਹੀ ਡੈਕ ਲਗਾਈ ਹੋਈ ਸੀਗੀ ਉੱਚੀ ਆਵਾਜ਼ ਕਰਕੇ। ਚਲੋ ਜੀ, ਇਹ ਤਾਂ ਆਪਣੀ ਖੁਸ਼ੀ ਦੀ ਖਬਰ ਹੈ, ਜਿਹੜੀ ਬਹੁਤ ਜ਼ਿਆਦਾ ਵੱਡੀ ਖੁਸ਼ੀ ਦੀ ਖਬਰ ਹੈ ਜਿਹੜੀ ਆਪਾਂ ਨੂੰ ਸਵੇਰੇ ਸਵੇਰੇ ਮਿਲ ਗਈ। ਆਹ ਦੇਖੋ, ਤੁਹਾਨੂੰ ਇੱਧਰ ਮੈਂ ਪੌੜੀ ਵੀ ਦਿਖਾ ਦਿੰਦੀ ਹਾਂ। ਮਿਸਤਰੀ ਪੌੜੀ ਚੜਾਉਣ ਲੱਗਿਆ ਹੋਇਆ ਹੈ। ਨਾ ਹਜੇ ਨਹੀਂ ਉਤਰ ਸਕਦੇ। ਦੇਖੋ, ਤੁਹਾਨੂੰ ਗੁਰਦੁਆਰਾ ਸਾਹਿਬ 'ਚ ਪਾਠ ਸੁਣ ਰਿਹਾ ਹੋਣਾ। ਉਦਮ ਚੱਲ ਨਾ ਧੋ ਕੇ ਤਿਆਰ ਹੋ ਜਾ, ਆਪਾਂ ਨੇ ਵੀ ਗੁਰਦੁਆਰੇ ਜਾਣਾ। ਚਲੋ ਜੀ, ਆਪਾਂ ਵੀ ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣ। ਬਾਬਾ ਜੀ ਦਾ ਸ਼ੁਕਰਾਨਾ ਕਰਕੇ ਆਨੇ ਹਾਂ। ਬਾਬਾ ਜੀ ਨੇ ਆਪਣੇ ਨੇੜੇ ਹੋ ਕੇ ਸੁਣ ਲਈ ਸਾਰੇ ਕਿਸਾਨਾਂ ਦੀ। ਚਲੋ ਜੀ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੀ ਤੁਹਾਨੂੰ ਮੇਰੀ ਅੱਜ ਦੀ ਇਹ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵਾਲੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੀ ਗੱਲ ਤੇ, ਕਿਸਾਨਾਂ ਵਾਲੀ ਗੱਲ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਹੈਗਾ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ ਵੀ ਆਪਣੇ ਜਿਹੜੇ ਤਿੰਨੇ ਕਾਲੇ ਕਾਨੂੰਨ ਸੀਗੇ ਉਹ ਰੱਦ ਹੋ ਗਏ। ਚਲੋ ਜੀ, ਨੈਕਸਟ ਵਲੋਗ ਨਾਲ ਮਿਲਾਂਗੇ ਤੁਹਾਨੂੰ।